कनशकन जोड़ना है, वो शब्द नूं असी सुनना है, वो साड़ा असली ज्ञान है। गलां दा ज्ञान तो नहीं फकीरां दा हुंदा, ये आम दुनिया दा हुंदा है। उपर जद शब्द दी रस लिया, वो खुशी वो नज़ारा, जदों रूह थले आई, राजे नूं पुछया, राजा ज्ञान होया कि नहीं? कहिंदा जी हो गया। कोई कसर तो नहीं रही? कहिंदे कोई कसर नहीं रही। ऐ फड़ फिर अपना राजपाट सांभ, मेरा करके करी, कोई लुटे पुटे मैं जमा बार हाँ, तू भजन करना है, तू भजन करना है, ये राज सांभ। इस वास्ते वो दौलत जड़ी है सतगुरु नूं नहीं चाहिए तन मन, सतगुरु नूं की जरूरत है तन मन की, सिर्फ इहदा कनशकन तोड़दा है। इहदा जिहड़ा कनशकरी दीआं जड़ां जिहड़ियां फैलियां ने, उहनां नूं तोड़न वास्ते, खत्म करन वास्ते जाने वो तन मन की कुर्बानी लैंदे कि जड़ां टुट जाणियां मोह दीआं, लोभ दीआं, ये बिल्कुल नरोल हो जाए और अपने देश चला जाए। सतगुरु नूं की जरूरत है इहदे तन मन की? उसे नूं राज सांभ दिता, खजाने सौंप दिते, फौजां सांभ दित्तियां, सांभ अपना राजपाठ। इस वास्ते जो कुछ गुरु साहब जी बाणी च फरमा रहे ठीक फरमा रहे है। हाँ जी, सत्संग करो संत को सेवो, तन मन करो कुर्बान, सतगुर शब्द सुनो गगना चढ़, चेत लगाओ अपना ध्यान। संत महापुरख जेड़े शब्द व्यासी ने, वो यही सानू सिख्या देंदे है कि तू अपने तन मन की कुर्बानी दे, इहदा ध्यान छड़ दे, अंदर तेरे शब्द आ रहा है, तू वो शब्द सुन, अपना ध्यान पूरा लगा दे। साड़ा ध्यान जड़ा ये तन मन धन दे विच ही रहिंदा है, उपर नहीं जांदा। क्यों नहीं जांदा? कि असी इहदी इहदा कनशकन तोड़दे नहीं। जदों कोई तार टुट जाती है फिर वो तार बजदी नहीं। फकीर इस दा कनशकन तोड़ के और शब्द दे नाल कनशकन लगा देंदे है, वो तेरे अंदर शब्द आ, उसनों सुन और बड़े ध्यान दे नाल सुन। हाँ जी, सतगुर शब्द सुनो गगना चढ़, चेत लगाओ अपना ध्यान, जागत जागत अब मन जागा, झूठा लगा जहान। गुरु साहब जी बड़े प्यार दे नाल फरमा रहे है कि जागत जागत अब मन जाग। भाई जगदम का कम नहीं, ये हौली हौली सहजे सहजे ज्यों ज्यों भजन करता है जीव, इस दुनिया का मोह माया तो अलग होना शुरू हो जाता है, कनशकन टुटना शुरू हो जाता है। एक दिन का कम नहीं है। आस्ते आस्ते जिस जहान नूं असी प्यारा समझते हाँ, जिस दुनिया नूं असी प्यारे समझते हाँ, जदों असी अंदर उस शब्द दे नाल साडा प्यार लगेगा तो असी इस नूं कुछ भी नहीं समझना। फिर इहदा प्यार कुछ भी नहीं हैगा, उस शब्द दे नाल जिहड़ा शब्द की लज्जत, शब्द का स्वाद जिहड़ा उस दुनिया का, जिहड़ी अगली दुनिया साडी जदों असी उहदे विच चल जाने हाँ, उहदी ऐशो अशरत जिहड़ी है ये बराबर वो कुछ भी नहीं नज़र आती है। ये कुछ भी नहीं, पैसे रुपये जो पैसा भी नज़र नहीं आती। तो गुरु साहब जी बाणी जो फरमा रहे ठीक फरमा रहे है कि जागत जागत अब मन जागा।
ਝੂਠਾ ਲੱਗਾ ਜਹਾਨ। ਇਹ ਜਿਸ ਨੂੰ ਸੱਚਾ ਸਮਝਿਆ ਹੈ ਇਸ ਨੂੰ ਫਿਰ ਝੂਠਾ ਸਮਝਣਾ ਸ਼ੁਰੂ ਕਰ ਦਿੰਦੇ ਆ। ਹੈ ਵੀ ਝੂਠਾ ਹੈਗਾ, ਰਹਿਣ ਵਾਲੀ ਕੋਈ ਸੱਚੀ ਚੀਜ਼ ਵੀ ਨਹੀਂ, ਆਓ ਜਾਈ ਦਾ ਸਿਲਸਿਲਾ ਹੈਗਾ। ਇਹ ਗੁਰੂ ਸਾਹਿਬ ਜੀ ਫਰਮਾਉਂਦੇ ਹੁੰਦੇ ਸੀ ਕਿ ਸਟੇਸ਼ਨ ਸਮਝ ਲਓ, ਸਟੇਸ਼ਨ 'ਤੇ ਭੀੜ ਬਣੀ ਰਹਿੰਦੀ ਹੈ, ਕੋਈ ਗੱਡੀ ਆ ਗਈ ਕੋਈ ਚਲਾ ਗਈ। ਦਾਦੂ ਸਾਹਿਬ ਨੇ ਇਸ ਨੂੰ ਪੰਸਾਰੀ ਦਾ ਹੱਟ ਫਰਮਾਇਆ। ਦਾਦੂ ਸਾਹਿਬ ਨੇ ਇੱਕ ਪੰਸਾਰੀ ਦਾ ਹੱਟ ਕਿਹਾ ਕਿ ਪੰਸਾਰੀ ਦਾ ਹੱਟ ਹੈ, ਕਈ ਸੌਦਾ ਲੈ ਗਏ ਕਈ ਲੈਣ ਆ ਗਏ ਇਹ ਸੰਸਾਰ ਨੂੰ, ਇਹ ਥਿਰ ਰਹਿਣ ਵਾਲਾ ਨਹੀਂ ਹੈ। ਹਾਂਜੀ, ਜਾਗਤ ਜਾਗਤ ਅਬ ਮਨ ਜਾਗਾ, ਝੂਠਾ ਲਗਾ ਜਹਾਨ, ਮਨ ਕੀ ਮਦਦ ਮਿਲੀ ਸੁਰਤ ਕੋ, ਦੋਨੋ ਆਪਣੇ ਮਹਿਲ ਸਮਾਨ। ਸਵਾਮੀ ਜੀ ਮਹਾਰਾਜ ਇੱਕ ਸ਼ਬਦ ਵਿੱਚ ਸੁਰਤ ਨੂੰ ਕਿਹਾ ਕਿ ਹੈ ਸੁਰਤ, ਤੂੰ ਇਕੱਲੇ ਨਹੀਂ ਆਉਣਾ, ਆਪਣੇ ਮਨ ਨੂੰ ਨਾਲ ਲੈ ਕੇ ਆ, ਤੂੰ ਇਕੱਲੇ ਨਹੀਂ ਆਉਣਾ। ਮਨ ਨੂੰ ਸਾਥ ਲਿਆਉਣ ਵਾਸਤੇ ਸੁਰਤ ਦੇਖੋ ਕਿਤਨੀ ਤਾਰੀਫ ਕਰਦੀ ਹੈ। ਹੇ ਮਨ, ਮੈਨੂੰ ਸਤਿਗੁਰ ਦਾ ਹੁਕਮ ਹੈ ਕਿ ਮਨ ਨੂੰ ਸਾਥ ਲੈ ਕੇ ਆ, ਦੇਖ ਮੈਂ ਜੁਗਾਂ ਜੁਗਾਂ ਦੀ ਤੇਰੀ ਦਾਸੀ ਹਾਂ, ਤੂੰ ਸਭ ਤੋਂ ਬੜਾ ਹੈ। ਮੇਰਾ ਇੱਕ ਕਹਿਣਾ ਮੰਨ ਲੈ ਕਿ ਮੇਰੇ ਸਾਥ ਚੱਲ। ਸਵਾਮੀ ਜੀ ਮਹਾਰਾਜ ਫਰਮਾਇਆ ਕਿ ਮਨ ਨੂੰ ਨਾਲ ਲੈ ਕੇ ਆ, ਦੇਖੀ ਕਿਤੇ ਇਕੱਲੀ ਨਾਮ ਹੈ। ਮਨ ਦੀ ਇਤਨੀ ਤਾਰੀਫ ਕੀਤੀ ਸੁਰਤ ਨੇ ਕਿ ਤੂੰ ਤ੍ਰਿਲੋਕੀ ਨਾਥ ਹੈ, ਸਭ ਦੁਨੀਆ ਤੇਰੇ ਅੰਡਰ ਵਿੱਚ ਹੈ, ਤੂੰ ਬੜੇ ਤੂੰ ਬੜਾ ਹੈ, ਮੈਂ ਵੀ ਤੇਰੀ ਜਨਮ ਜਨਮ ਦੀ ਦਾਸੀ ਹਾਂ, ਮੇਰਾ ਇੱਕ ਕਹਿਣਾ ਮੰਨ ਲੈ ਕਿ ਮੇਰੇ ਸਤਿਗੁਰ ਦਾ ਹੁਕਮ ਹੈ ਕਿ ਮਨ ਨੂੰ ਸਾਥ ਲੈ ਕੇ ਆ। ਮਨ ਤਾਰੀਫ ਦੇ ਵਿੱਚ ਆ ਕੇ ਸੁਰਤ ਨਾਲ ਤੁਰਨਾ ਸ਼ੁਰੂ ਹੋ ਗਿਆ। ਬ੍ਰਹਮ ਦੀ ਐਂਸ ਹੈ ਮਨ, ਬ੍ਰਹਮ ਤੱਕ ਜਾਂਦਿਆਂ ਕੋਈ ਕਿਸੇ ਨੂੰ ਪ੍ਰੋਬਲਮ ਨਹੀਂ ਆ ਸਕਦੀ, ਜਿਸੇ ਨੇ ਪਿੱਛੇ ਪਿੱਛੇ ਤੁਰਨਾ ਉਹਨੂੰ ਕੋਈ ਮੁਸ਼ਕਲ ਨਹੀਂ ਹੋ ਸਕਦੀ। ਸੁਰਤ ਔਰ ਮਨ, ਬਾਣੀ ਜੀ ਗੁਰੂ ਸਾਹਿਬ ਜੀ ਫਰਮਾ ਰਹੇ ਹੈ ਕਿ ਦੋਨੋਂ ਹੀ ਆਪਣੇ ਟਿਕਾਣੇ 'ਤੇ ਪਹੁੰਚ ਗਏ। ਉੱਥੇ ਇੱਕ ਪੜੋਲ ਬਣਿਆ ਹੈ, ਉਹਦੇ ਅੱਗੇ ਬਾਰਡਰ ਹੈ, ਉਹ ਬਾਰਡਰ ਮਨ ਨਹੀਂ ਟੱਪ ਸਕਦਾ, ਉੱਥੋਂ ਸੁਰਤ ਸਲਾਂਗ ਮਾਰ ਕੇ ਆਪਣੇ ਚੌਥੇ ਦੇਸ਼ ਵਿੱਚ ਚਲਾ ਜਾਂਦੀ ਹੈ। ਮਨ ਉਸੇ ਰਹਿੰਦਾ ਹੈਗਾ, ਮਨ ਆਪਣੇ ਕਾਰ ਵਿਹਾਰ 'ਚ ਫਸ ਜਾਂਦਾ ਹੈ, ਆਪਣਾ ਘਰ ਦੇਖਣਾ ਸ਼ੁਰੂ। ਜਿਸ ਤਰ੍ਹਾਂ ਕੋਈ ਸਾਲ ਦੋ ਸਾਲ ਦੇ ਬਾਅਦ ਕੋਈ ਬਾਹਰੋਂ ਮੁਲਾਜ਼ਮ ਆਉਂਦਾ ਹੈ ਆਪਣੇ ਘਰ, ਤੋ ਆਪਣੇ ਪਸ਼ੂ ਦੇਖਦਾ ਹੈ, ਘਰ ਬਾਰ ਦੇਖਦਾ ਹੈ, ਖੇਤੀਬਾੜੀ ਦੇਖਦਾ ਹੈ, ਇਸੇ ਤਰ੍ਹਾਂ ਮਨ ਆਪਣੇ ਦੇਖੋ ਦੇਖੀ 'ਚ ਲੱਗ ਗਿਆ। ਸੁਰਤ ਨੇ ਸਲਾਂਗ ਮਾਰੀ, ਆਪਣੇ ਦੇਸ਼ 'ਚ ਲੱਗ ਗਈ। ਫਿਰ ਮਨ ਉੱਥੇ ਰੋਣਾ ਪਿੱਟਣਾ ਮਨ ਨੂੰ ਪੈ ਗਿਆ। ਇਹ ਜਿਹੜਾ ਰੋਣਾ ਪਿੱਟਣਾ ਹੈ, ਉਸ ਵਕਤ ਮਨ ਨੇ ਵੀ ਆਪਣੀ ਛਾਤੀ ਕੁੱਟੀ, ਮੱਥੇ ਨੂੰ ਹੱਥ ਲਾਏ, ਰੋਣਾ ਕਿ ਮੇਰੇ ਚ ਪੰਜੇ 'ਚੋਂ ਸੁਰਤ ਨਿਕਲ ਗਈ ਹੈ। ਇਹ ਰੋਣਾ ਉੱਥੋਂ ਬਣਿਆ ਹੈਗਾ, ਮਨ ਵੀ ਰੋਇਆ, ਮਨ ਵੀ ਆਪਣੇ ਸਰੀਰ ਨੂੰ ਕੁੱਟਿਆ ਉਸਨੇ। ਹਾਂਜੀ, ਮਨ ਕੀ ਮਦਦ ਮਿਲੀ ਸੁਰਤ ਕੋ, ਦੋਨੋ ਆਪਣੇ ਮਹਿਲ ਸਮਾਨ, ਬਿਨਾ ਸ਼ਬਦ ਯੇ ਮਨ ਨਹੀਂ ਜਾਗੇ, ਕਰੋ ਚਾਹੇ ਕੋਈ ਅਨੇਕ ਵਿਧਾਨ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਬਗੈਰ ਸ਼ਬਦ ਦੇ
ਇਹ ਮਨ ਜਾਗਦਾ ਨਹੀਂ। ਤੁਸੀਂ ਲੱਖਾਂ ਹੀ ਪਾ ਕਰ ਲਓ, ਜੋ ਮਰਜ਼ੀ ਕਰ ਲਓ, ਇਹ ਮਨ ਦੀ ਖੁਰਾਕ ਹੈ। ਜਿਹੜੇ ਅਸੀਂ ਮਨ ਨੂੰ ਜਗਾਉਣ ਵਾਸਤੇ ਕਰਮ ਕਰਦੇ ਹਾਂ, ਵਰਤ ਰੱਖਦੇ ਹਾਂ, ਜਲ ਜਾਂ ਅਸੀਂ ਤੀਰਥ ਕਰਦੇ ਹਾਂ, ਜੱਗ ਮੋਸ਼ੇ ਕਰਦੇ ਹਾਂ, ਇਹ ਮਨ ਦੀ ਖੁਰਾਕ ਹੈ। ਕਿਉਂਕਿ ਅਸੀਂ ਕਰਕੇ ਹੰਕਾਰੀ ਹੋ ਜਾਂਦੇ ਹਾਂ, ਮਾਣ ਆ ਜਾਂਦਾ ਸਾਡੇ ਵਿੱਚ, ਇਹ ਮਨ ਦੀ ਸਾਰੀ ਖੁਰਾਕ ਹੈ। ਇਹਨਾਂ ਦੇ ਨਾਲ ਮਨ ਕਦੀ ਜਾਗ ਨਹੀਂ ਸਕਦਾ, ਇਹ ਮਸਤ ਹੋਇਆ ਹੈਗਾ। ਹਾਂਜੀ, ਬਿਨਾ ਸ਼ਬਦ ਇਹ ਮਨ ਨਹੀਂ ਜਾਗੇ, ਕਰੋ ਚਾਹੇ ਕੋਈ ਅਨੇਕ ਵਿਧਾਨ, ਯਹੀ ਉਪਾਉ ਛਾਂਟ ਕਰ ਗਾਇਆ, ਔਰ ਉਪਾਉ ਨਾ ਕਰ ਪਰਮਾਨ। ਸਵਾਮੀ ਜੀ ਮਹਾਰਾਜ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਇਹ ਪਾਉ ਅਸੀਂ ਛਾਂਟ ਕੇ ਸਭ ਕੁਝ ਦੇਖ ਕੇ ਅਤੇ ਆਹ ਤਰੀਕਾ ਦੱਸਿਆ ਹੈਗਾ। ਇਸ ਤਰੀਕੇ ਦੇ ਬਿਨਾਂ ਮਨ ਜਾਗ ਨਹੀਂ ਸਕਦਾ, ਸ਼ਬਦ ਦੀ ਤਾਕਤ ਦੇ ਬਿਨਾਂ ਮਨ ਨਹੀਂ ਜਾਗ ਸਕਦਾ। ਭਾਈ, ਸ਼ਬਦ ਦੀ ਕਮਾਈ ਕਰੋ, ਮਿਹਨਤ ਕਰੋ, ਉਹ ਸ਼ਬਦ ਸਾਡੇ ਅੰਦਰ ਆ ਰਿਹਾ, ਉਹਦੇ ਵਿੱਚ ਬੜਾ ਰਸ ਹੈ, ਬੜਾ ਸਵਾਦ ਹੈ, ਉਹ ਚੱਖ ਕੇ ਦੇਖੋ ਕਿਸ ਤਰ੍ਹਾਂ ਦਾ ਹੈ, ਕਿਆ ਦੁਨੀਆ। ਫਿਰ ਬਾਬੇ ਫਰੀਦ ਨੇ ਜੋ ਦੱਸਿਆ ਹੈ, ਖੰਡ ਸ਼ੱਕਰ ਨਾਪਤ ਮਾਖਿਓ ਮਾਝਾ ਦੁੱਧ, ਇਹ ਸਭ ਵਸਤੂ ਮਿੱਠੀਆਂ ਪਰ ਰੱਬ ਨਾ ਪੁੱਜਣ ਤੁੱਧ। ਦੁਨੀਆ ਦੀਆਂ ਸਾਰੀਆਂ ਚੀਜ਼ਾਂ ਜਿਹੜੀਆਂ ਮਿੱਠੀਆਂ ਦੱਸੀਆਂ ਨੇ, ਪਰ ਜਿਹੜਾ ਉਸ ਸ਼ਬਦ ਦਾ ਸਵਾਦ ਹੈ, ਉਹਦੇ ਨਾਲ ਕੋਈ ਮੁਕਾਬਲਾ ਨਹੀਂ ਕਰ ਸਕਦੀ, ਕੋਈ ਵੀ ਚੀਜ਼ ਮੁਕਾਬਲਾ ਨਹੀਂ ਕਰ ਸਕਦੀ। ਸ਼ਬਦ ਦਾ ਸਵਾਦ ਇਸ ਤੋਂ ਵੱਧ ਹੈ, ਬੜੀਆ ਹੈ। ਜਿਹਨਾਂ ਫਕੀਰਾਂ ਨੇ ਅੰਦਰ ਸਵਾਦ ਲਿਆ, ਬੇਸ਼ੱਕ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਾਣਾ ਪਿਆ ਜਾਂ ਹੋਰ ਦੁੱਖ ਸਹਿਣਾ ਪਏ, ਲੇਕਿਨ ਉਹਨਾਂ ਉਹ ਸਵਾਦ ਨਹੀਂ ਛੱਡਿਆ, ਉਸ ਸਵਾਦ ਨੂੰ ਛੱਡਿਆ ਨਹੀਂ। ਉਹਨਾਂ ਦੇ ਨਾਲ ਬਹੁਤ ਬਹੁਤ ਨਜਾਇਜ਼ ਕੰਮ ਹੋਏ, ਤਕਲੀਫਾਂ ਹੋਈਆਂ, ਲੇਕਿਨ ਉਸ ਸ਼ਬਦ ਨੂੰ ਛੱਡਿਆ ਨਹੀਂ। ਉਹਦੇ ਵਿੱਚ ਬਹੁਤ ਸਵਾਦ ਹੈ, ਉਹਦੇ ਨਾਲ ਹੀ ਅਸੀਂ ਆਪਣੇ ਘਰ ਜਾ ਸਕਦੇ ਹਾਂ, ਸਾਡੀ ਮੁਕਤੀ ਹੋ ਸਕਦੀ ਹੈ, ਹੋਰ ਕੋਈ ਉਪਾਉ ਨਹੀਂ। ਹਾਂਜੀ, ਯਹੀ ਉਪਾਉ ਛਾਂਟ ਕਰ ਗਾਇਆ, ਔਰ ਉਪਾਉ ਨਾ ਕਰ ਪਰਮਾਨ। ਬਿਰਥਾ ਬੈਸ ਬਿਤਾਵੇ ਆਪਣੀ, ਲਗੇ ਨਾ ਕਬੀ ਠਿਕਾਨ। ਗੁਰੂ ਸਾਹਿਬ ਜੀ ਬੜੇ ਪਿਆਰ ਦੇ ਨਾਲ ਫਰਮਾ ਰਹੇ ਹੈ ਕਿ ਜੋ ਕੁਛ ਵੀ ਤੂੰ ਕਰਦਾ ਹੈ ਇਹ ਸਭ ਬਿਰਥਾ ਹੈ, ਕਿਸੇ ਟਿਕਾਣੇ ਨਹੀਂ ਲੱਗਦਾ।